हर जस टीवी देख रहे तमाम दर्शकों का मैं बबीता प्रोग्राम खबरां दे पंचनामे विच स्वागत करती हूं। सत श्री अकाल हरविंदर जी। सत श्री अकाल बबीता जी, की हाल चाल? बहुत वधिया जी, तुसीं सुनाओ किवें हो? बस वधिया। अच्छा हरविंदर जी, केड़ियां खबरां लैके आए हो अज? खबरां ने जी, एक ते जिहड़ी खबर वह हैगी है कि रोपड़ जिले दे विच एक छोटी बच्ची का उहदे पिता वल्लों कतल कर दिता गया। बिल्कुल बिल्कुल। और दूसरी खबर जिहड़ी सी, अध्यापकां दे विच खुशी की लहर हैगी है कि सीएम मान वल्लों कुछ कच्चे अध्यापकां नूं जिहड़ा उह पक्के कर दिता गया। जी जी। और तीसरी खबर जिहड़ी हैगी है जिहड़ी सियासत नाल जुड़ी हुई है, वह ये हैगी है कि सिमरनजीत सिंह की पार्टी के भी उन्होंने जिहड़े बहुत ज़्यादा करीबी जिहड़े उन्होंने साथी सीगे उहदे वल्लों बगावत की गई। जी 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 जी। सब तो पहला असीं गल करांगे कि जिला रोपड़ के भल्याण पिंड दे विच जिहड़ी इह घटना वापरी है, जिस दे विच एक कलयुगी प्यो वल्लों अपनी ही बच्ची का जिहड़ा गला कुट दिता गया ते उस नूं मौत दे घाट उतार दिता गया। बिल्कुल बबीता जी, बड़ी हैरानी वाली गल और बड़ी शर्म वाली गल गल हैगी है साडे समाज वास्ते कि इस तरह के रूढ़ीवादी सोच वाले बंदे, इस तरह की माड़ी सोच वाले बंदे अज भी जिहड़े हैगे आ उस सिस्टम दे विच मौजूद ने और जीउंदे ने। और मैनूं समझ नहीं आउंदी कि धरती उन्हां नूं थां क्यों दे रही है। और खबर शायद इह वी सीगी बबीता जी, जानकारी मुताबक जिला रोपड़ दे पिंड भल्याण दी जिहड़ी इह घटना है, जिस दे विच कि एक कलयुगी प्यो वल्लों अपनी ही धी दा गला कुट के उस नूं मौत दे घाट उतारिया गया। बिल्कुल बबीता जी, बड़ी शर्म वाली गल है समाज वास्ते। अज दे इस समाज दे विच जिहड़ा 2023 दा समां चलदा है, कंप्यूटर दा युग है, AI टेक्नोलॉजी आ रही है, किन्ना कुछ सिस्टम साडा बदल गया। और ये लोग हजे भी इत्थे बैठे ने कि कुड़ी जंपी है ते उहनूं मार दो। शायद खबर इह वी सी कि उहदे पहलां वी दो कुड़ियां सीगियां और शायद उह अपनी पत्नी नाल भी मार कुट करदा सी। बिल्कुल बिल्कुल। और हो सकदा उहदी मैंटल स्थिति की होवे, लेकिन किते ना किते इहो जिहे दोषी बंदे जिहड़े हैगे ने इहनां नूं सख्त तों सख्त सज़ा मिलनी चाहीदी है। और दूजी गल इह हैगी है कि साडा समाज वी इहो जिहे दोषां दा बराबर दा हिस्सेदार है। साडे समाज दे विच वी कुड़ियां नूं किसे गलत तरीके दे नाल पेश कीता जांदा, वह भी गलत गल है। ठीक है, हो सकता उहदे दिमाग दे विच कोई होर इंटेंशन चलदी होवे, लेकिन समाजिक जिहड़े नागरिक जां जिम्मेवार नागरिक होण दे तौर दे उत्ते सानूं इहनां गल्लां दा ध्यान रखना चाहीदा कि इस तरह दीआं चीज़ां जिहड़ीआं जदों समाज दे विच लड़कियां बारे जो गलत खबरां फैलदीआं ने, जिवें मणिपुर दे विच वी तुसीं देखिआ सीगा कि उत्थे वी दो औरतां नूं, दो जां तीन शायद औरतां सीगीआं जिथे उहनां दे नाल उहनां नूं निर्वस्त्र करके घुमाया गया, फिर उस तों बाद रेप वी शायद उत्थे कीता गया। और इस तरह दीआं घटनावां जदों समाज दे विच हुंदीआं ने और ये समाज का सिर नीवा करदियां ने, और इहो जिहे पढ़े लिखे समाज के विच जे इस तरह के लोग जिथे कुड़ियां नूं मार दिंदे ने, और ये लोग जिहड़े ने मेरे हिसाब नाल मैं तां कहिंदा कि इहनां नूं जिहड़ी है वह सख्त तों सख्त सज़ा जिहड़ी होनी है वह देनी चाहीदी है प्रशासन नूं। बिल्कुल बिल्कुल बिल्कुल। और किते ना किते यही गल सामने आई है कि उहनां दे पहलां भी जिहड़ियां बेटियां ही सी, है ना, ते उहनां नूं किते ना किते उह पुत्तर दी मंग करदे सी अपनी पत्नी। देखो ये बबीता जी, आपां इस समाज विच रहिंदे आ, इत्थे पुत्तर दी दात जां धी दी दात, है ना, ये कुदरत दा एक नियम है, कुदरत दे सिस्टम नाल चलदी है, आपां उहनूं बदल नहीं सकदे। ठीक है, आपां नूं उहनां नूं असैप्ट करना चाहीदा। ठीक है, कुड़ियां अपनी किस्मत आप लै के पैदा हुंदियां ने। ठीक है, मुंडे वास्ते किस्मत बनाउण वास्ते मां प्यो नूं बहुत खज्जल होना पैंदा, लेकिन कुड़ियां अपनी किस्मत आप लै के आउंदियां। और ये गल सानूं समझ लैणी चाहीदी है कि इस समाज दे विच जिथे असीं अज खड़े हाँ, जिस धरती ते असीं बैठे हाँ, इत्थे कुड़ी दा ते मुंडे दा दर्जा जिहड़ा हैगा साडे गुरुआं वल्लों बराबर दा रख्या गया। ठीक है, पर उस दे बावजूद भी जे असीं इदां दीआं, इहनूं मैं बचकाना हरकतां नहीं कहांगा, इहनूं मैं घटिया हरकतां आपां कह सकदे हां कि बचकाना हरकत नहीं है, बच्चा तां फिर भी हरकत करके समझ जांदा, लेकिन ये बहुत घटिया किस्म दे लोग हुंदे ने जिहड़े अज वी दिमाग दे विच इहो जिहीआं गल्लां पाल के बैठे ने। बिल्कुल बिल्कुल बिल्कुल। और गल तां हुण खुशी दी आ रही है कि सीएम भगवंत मान वल्लों 12710 बिल्कुल जी 12700 कच्चे अध्यापकां नूं पक्का कीता गया। जी जी जी। और अध्यापकां नूं उन्हां ने अज नियुक्ति पत्र भी जिहड़े चंडीगढ़ दे विच सौंपे ने। जी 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 बिल्कुल बिल्कुल। और ये वैसे जे आपां काउंटिंग करिए ते काउंटिंग बहुत घट है, 12710 अध्यापक बहुत थोड़े ने। सीएम मान दा ट्वीट भी आया सी इहदे उत्ते कि हुण कच्चा शब्द जिहड़ा ਤੁਹਾਡੇ ਮੂਹਰਿਓਂ ਹਟ ਜਾਏਗਾ। ਔਰ ਉਹਨਾਂ ਨੇ ਫਿਰ ਪੁਰਾਣੀ ਸਰਕਾਰ ਦੇ ਉੱਤੇ ਵੀ ਨਿਸ਼ਾਨਾ ਸਾਧਿਆ ਵੀ ਪਹਿਲਾਂ ਅਧਿਆਪਕਾਂ ਨੂੰ ਡਾਂਗਾ ਮਾਰਦੇ ਹੁੰਦੇ ਸੀ, ਅਧਿਆਪਕ ਜਿਹੜੇ ਸੀ ਨਹਿਰਾਂ 'ਚ ਛਾਲ ਮਾਰ
ਮਾਰਦੇ ਸੀ ਤੇ ਸਾਡੇ ਇਸ ਮਤਲਬ ਜੇ ਸਾਡੇ ਕਾਰਜਕਾਲ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਈਆਂ ਬਾਕੀ ਰਿਐਲਿਟੀ ਦਰਸ਼ਕਾਂ ਨੂੰ ਪਤਾ ਹੀ ਹੈ ਕਿ ਖਬਰਾਂ ਕੀ ਬੋਲਦੀਆਂ ਨੇ ਠੀਕ ਹੈ ਮੀਡੀਆ ਕੀ ਬੋਲਦਾ ਹੈਗਾ ਉਹਦੇ ਬਾਰੇ ਡਿਸਕਲੋਜ਼ ਕਰਨ ਦੀ ਲੋੜ ਨਹੀਂ ਹੈਗੀ ਲੇਕਿਨ ਫਿਰ ਵੀ ਜੇ ਆਪਾਂ ਗੱਲ ਕਰਦੇ ਹਾਂ ਕੱਚੇ ਅਧਿਆਪਕ ਹਜੇ ਬਹੁਤ ਜ਼ਿਆਦਾ ਪਏ ਨੇ ਸ਼ਾਇਦ ਗਿਣਤੀ ਜ਼ਿਆਦਾ ਉਹਨਾਂ ਦੀ ਲੇਕਿਨ 12,700 ਆਟੇ 'ਚ ਲੂਣ ਬਰਾਬਰ ਗਿਣਤੀ ਹੈ ਅਤੇ ਲੇਕਿਨ ਹੋਰ ਅਧਿਆਪਕ ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਨੇ ਜਿਹੜੇ ਹਜੇ ਵੀ ਪੱਕੇ ਹੋਣ ਦੀ ਉਡੀਕ ਦੇ ਵਿੱਚ ਸੀਐਮ ਮਾਨ ਵੱਲ ਉਮੀਦਾਂ ਦੀਆਂ ਨਜ਼ਰਾਂ ਲਾ ਕੇ ਬੈਠੇ ਭਗਵੰਤ ਮਾਨ ਜੀ ਨੇ ਇਹ ਵੀ ਗੱਲ ਜਿਹੜੀ ਆ ਉਹ ਮੀਡੀਆ ਦੇ ਸਾਹਮਣੇ ਰੱਖੀ ਹੈ ਕਿ ਮੈਂ ਵੀ ਇੱਕ ਅਧਿਆਪਕ ਦਾ ਬੇਟਾ ਬਿਲਕੁਲ ਜੀ ਤੇ ਮੈਂ ਸਮਝ ਸਕਦਾ ਕਿ ਅਧਿਆਪਕਾਂ ਨੂੰ ਕਿਹੜੀਆਂ ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਪਿਛਲੇ ਸਮੇਂ ਮੀਡੀਆ ਦੇ ਵਿੱਚ ਖਬਰ ਬਹੁਤ ਜ਼ਿਆਦਾ ਫੈਲੀ ਸੀ ਸੰਗਰੂਰ ਦੇ ਵਿੱਚ ਵੀ ਕਾਫੀ ਲਾਠੀ ਚਾਰਜ ਹੋਇਆ ਸੀ ਅਧਿਆਪਕਾਂ ਦੇ ਉੱਤੇ ਉੱਪਰ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਪਿਛਲੇ ਦਿਨਾਂ ਦੀ ਗੱਲ ਹੈਗੀ ਹੈ ਔਰ ਇਹ ਚੀਜ਼ਾਂ ਮੇਰੇ ਹਿਸਾਬ ਨਾਲ ਨਹੀਂ ਹੋਣੀਆਂ ਚਾਹੀਦੀਆਂ ਅਧਿਆਪਕ ਦਾ ਦਰਜਾ ਜਿਹੜਾ ਹੁੰਦਾ ਸਾਡੇ ਸਮਾਜ ਦੇ ਵਿੱਚ ਉਹ ਬੜਾ ਉੱਚਾ ਆ ਮਾਂ ਪਿਓ ਤੋਂ ਬਾਅਦ ਅਧਿਆਪਕ ਹੀ ਜਿਹੜਾ ਆ ਸਾਡੇ ਸਮਾਜ ਦੀ ਸਿਰਜਣਾ ਕਰਨਾ ਹੈ ਠੀਕ ਹੈ ਅਧਿਆਪਕ ਸਾਨੂੰ ਪੜ੍ਹਾਉਂਦਾ ਹੈ ਸਮਾਜ ਬਾਰੇ ਦੱਸਦਾ ਠੀਕ ਹੈ ਰਿਸ਼ਤਿਆਂ ਬਾਰੇ ਦੱਸਦਾ ਹੈ ਸਾਨੂੰ ਸਾਇੰਟਿਸਟ ਬਣ ਕੇ ਨਿਕਲਦੇ ਨੇ ਇੰਜੀਨੀਅਰ ਬਣ ਕੇ ਨਿਕਲਦੇ ਔਰ ਜੇ ਅਧਿਆਪਕ ਦੀ ਸਾਡੇ ਸਿਸਟਮ ਦੇ ਵਿੱਚ ਇੱਜ਼ਤ ਨਹੀਂ ਹੈ ਤੇ ਫਿਰ ਆਪਾਂ ਇੱਕ ਚੰਗੇ ਸਮਾਜ ਦੀ ਕਲਪਨਾ ਜਿਹੜੀ ਉਹ ਨਹੀਂ ਕਰ ਸਕਦੇ ਬਾਕੀ ਉਦਮ ਬਹੁਤ ਵਧੀਆ ਕੀਤਾ ਸੀਐਮ ਮਾਨ ਸਾਹਿਬ ਨੇ ਕਿ 12,700 ਅਧਿਆਪਕ ਚਲੋ ਕੁਛ ਤਾਂ ਕੀਤਾ ਹੈ ਨਾ ਵੀ ਕੁਛ ਤਾਂ ਜਿਹੜੇ ਕੁਛ ਜਿਹਨਾਂ ਦੀ ਉਮੀਦ ਸੀਗੀ ਕਰਮਾਂ ਵਾਲੇ ਸੀ ਉਹ ਪੱਕੇ ਹੋ ਗਏ ਇਸ ਦੇ ਨਾਲ ਹੀ ਉਹਨਾਂ ਨੇ ਮਹਿਲਾ ਅਧਿਆਪਕਾਂ ਨੂੰ ਵੀ ਜਿਹੜਾ ਇੱਕ ਤੋਹਫਾ ਦਿੱਤਾ ਆ ਹਾਂਜੀ ਉਹ ਮੈਟਰਨਿਟੀ ਲੀਵ ਜਿਹੜੀ ਸੀ ਉਹ ਕਹਿੰਦੇ ਪੇਡ ਹੋਏਗੀ ਉਹ ਠੀਕ ਹੈ ਤੇ ਚਲੋ ਇਹ ਬਹੁਤ ਵਧੀਆ ਗੱਲ ਹੈਗੀ ਆ ਸੀਐਮ ਮਾਨ ਵੱਲੋਂ ਕੁਛ ਕੋਸ਼ਿਸ਼ਾਂ ਤਾਂ ਇਹੋ ਜਿਹੀਆਂ ਕੀਤੀਆਂ ਜਾ ਰਹੀਆਂ ਨੇ ਜਿੱਥੇ ਆਪਾਂ ਕੁਝ ਉਮੀਦ ਰੱਖ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਿਸਟਮ ਦੇ ਵਿੱਚ ਕੁਝ ਤਾਂ ਸੁਧਾਰ ਹੋਏਗਾ ਜੀ ਤੇ ਅੱਜ ਦਾ ਦਿਨ ਬਹੁਤ ਸਾਰੇ ਅਧਿਆਪਕਾਂ ਲਈ ਜਿਹੜਾ ਸ਼ੁਭ ਦਿਨ ਸੀਗਾ ਕਿ ਉਹਨਾਂ ਦੇ ਮੂੰਹ ਦੇ ਉੱਪਰ ਜਿਹੜੀ ਉਹ ਰੌਣਕ ਜਿਹੜੀ ਜੋ ਸੋਚ ਕੇ ਉਹਨਾਂ ਨੇ ਇਸ ਅਧਿਆਪਕ ਪ੍ਰੋਫੈਸ਼ਨ ਦੇ ਵਿੱਚ ਜਿਹੜਾ ਕਦਮ ਰੱਖਿਆ ਸੀ ਅੱਜ ਉਹ ਕਿਤੇ ਨਾ ਕਿਤੇ ਉਹਨਾਂ ਦਾ ਪੂਰਾ ਹੋਇਆ ਸੁਪਨਾ ਪੂਰਾ ਹੋਇਆ ਜੀ ਸੁਪਨਾ ਪੂਰਾ ਹੋਇਆ ਇਸ ਦੇ ਨਾਲ ਹੀ ਅਸੀਂ ਗੱਲ ਕਰਾਂਗੇ ਕਿ ਸਿਮਰਨਜੀਤ ਸਿੰਘ ਮਾਨ ਦੇ ਜਿਹੜੇ ਸਾਥੀ ਨੇ ਉਹਨਾਂ ਵੱਲੋਂ ਜਿਹੜੀ ਬਗਾਵਤ ਕੀਤੀ ਗਈ ਆ ਔਰ ਇਸ ਦੇ ਨਾਲ ਹੀ ਗੱਲ ਕਰੀਏ ਤਾਂ ਹੜ੍ਹਾਂ ਦਾ ਵੀ ਜਿਹੜਾ ਆ ਉਹ ਬਹੁਤ ਹੀ ਜ਼ਿਆਦਾ ਰੁਝਾਵ ਜਿਹੜਾ ਉਹ ਪੰਜਾਬ ਨੂੰ ਛੱਡ ਕੇ ਬਾਕੀ ਹੋਰ ਸਟੇਟਸ ਬਿਲਕੁਲ ਰਾਜਾਂ ਵਿੱਚ ਵੀ ਬਹੁਤ ਜ਼ਿਆਦਾ ਆ ਬਬੀਤਾ ਜੀ ਹੁਣ ਮੈਂ ਅੱਜ ਖਬਰ ਸਵੇਰੀ ਦੇਖਦਿਆ ਸੀਗਾ ਕਿ ਸ਼ਾਇਦ ਉੱਤਰਾਖੰਡ ਦੇ ਵਿੱਚ ਕਿਸੇ ਡੈਮ ਦੇ ਉੱਪਰ ਦੀ ਪਾਣੀ ਵਗ ਰਿਹਾ ਉਹਨੂੰ ਤੇੜਾਂ ਆ ਰਹੀਆਂ ਨੇ ਔਰ ਇਲਾਕੇ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ ਕਿ ਜਿਹੜੇ ਲੋਕ ਰਸਤੇ ਦੇ ਵਿੱਚ ਉਸ ਦਰਿਆ ਦੇ ਜਾਂ ਡੈਮ ਦੇ ਰਸਤੇ ਚਾਹੁੰਦੇ ਨੇ ਉਹ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚ ਜਾਣ ਇਸ ਵਾਰੀ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਔਰ ਰਿਕਾਰਡ ਤੋੜ ਬਾਰਿਸ਼ ਹੋਈ ਹੈ ਮੈਨੂੰ ਜ਼ਿਆਦਾ ਬਾਹਰਲੀਆਂ ਸਟੇਟਾਂ ਬਾਰੇ ਤਾਂ ਮੈਂ ਕੁਛ ਕਹਿ ਨਹੀਂ ਸਕਦਾ ਲੇਕਿਨ ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਸਾਵਣ ਜਿਹੜਾ ਆ ਪੂਰੇ ਜੋਬਨ ਦੇ ਉੱਤੇ ਬੈਠਾ ਔਰ ਇਹ 20-25 ਸਾਲ ਪਹਿਲਾਂ ਇੱਦਾਂ ਦੇ ਹਾਲਾਤ ਹੁੰਦੇ ਸੀ ਜਿਹੜੇ ਅੱਜ ਪੈਦਾ ਹੋਏ ਅੱਜ ਸਵੇਰੇ ਮੈਂ ਗੱਲ ਕਰਦਾ ਪਿਆ ਸੀਗਾ ਕਿ ਪਿਛਲੇ ਕਾਫੀ ਦਿਨਾਂ ਤੋਂ ਇਹ ਮੌਨਸੂਨ ਸ਼ੁਰੂ ਹੋਣ ਤੋਂ ਪਹਿਲਾਂ ਜਿਹਦੇ ਆਪਾਂ ਪਿਛਲੇ ਸਾਲ ਦੀ ਵੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਵਿੱਚ ਪਾਣੀ ਦੇ ਮੁੱਦੇ ਬਹੁਤ ਜ਼ਿਆਦਾ ਸੀਗੇ ਜੀ ਸਾਡੇ ਦਰਿਆ ਸੁੱਕੇ ਪਏ ਸੀ ਬਿਆਸ ਅਲੱਗ ਸੁੱਕਿਆ ਪਿਆ ਸੀ ਸਤਲੁਜ ਅਲੱਗ ਸੁੱਕਿਆ ਪਿਆ ਸੀ ਸੂਏ ਸਾਡੇ ਸੁੱਕੇ ਹੋਏ ਸੀ ਸ਼ਾਇਦ ਕੁਦਰਤ ਨੇ ਧਰਤੀ ਦੀ ਸੁਣ ਲਈ ਔਰ ਬਾਰਿਸ਼ ਜਿਹੜੀ ਹੈ ਉਹ ਲਿਆ ਕੇ ਉੱਪਰ ਰੱਖ ਦਿੱਤੀ ਹੈਗੀ ਹੋ ਸਕਦਾ ਇਸ ਬਾਰਿਸ਼ ਦੇ ਨਾਲ ਜਾਂ ਜਿਹੜਾ ਪਾਣੀ ਦਰਿਆਵਾਂ ਦੇ ਵਿੱਚੋਂ ਆਇਆ ਕੁਝ ਲੋਕਾਂ ਦਾ ਨੁਕਸਾਨ ਵੀ ਹੋਇਆ ਹੋਵੇਗਾ ਲੇਕਿਨ ਉਹ ਵਨ ਟਾਈਮ ਹੈਗਾ ਕਿਤੇ ਨਾ ਕਿਤੇ ਸਾਨੂੰ ਹਮਦਰਦੀ ਵੀ ਹੈਗੀ ਔਰ ਆਪਾਂ ਇਹਨੂੰ ਫੀਲ ਵੀ ਕਰਦੇ ਹਾਂ ਕਿ ਨੁਕਸਾਨ ਹੋਇਆ ਲੇਕਿਨ ਮੈਨੂੰ ਇਹ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਚੰਗੇ ਨਤੀਜੇ ਵੀ ਮਿਲਣਗੇ ਪਾਣੀ ਦਾ ਪੱਧਰ ਉੱਪਰ ਜਾਏਗਾ ਜ਼ਮੀਨਾਂ ਜਿਹੜੀਆਂ ਉਹ ਪੈਸਟੀਸਾਈਡ ਜਿਹੜੀਆਂ ਹੋ ਚੁੱਕੀਆਂ ਸੀਗੀਆਂ ਖਰਾਬ ਹੋ ਗਈਆਂ ਸੀ ਪੈਸਟੀਸਾਈਡ ਦੇ ਨਾਲ ਉਹਨਾਂ ਦੇ ਵਿੱਚ ਸ਼ੁੱਧੀਕਰਨ ਹੋਇਆ ਠੀਕ ਹੈ ਉਹ ਸਾਫ਼ ਹੋਈਆਂ ਪਾਣੀ ਕੁਝ ਸਾਫ਼ ਹੋਇਆ ਕੁਛ ਬਹਾਰ ਜਿਹੜੀ ਕਾਫ਼ੀ ਸਮੇਂ ਤੋਂ ਪੰਜਾਬ ਦੀ ਜਿਹੜੀ ਰੁੱਖੀ ਹੋ ਚੁੱਕੀ ਸੀ ਜਿੱਥੇ ਕਿਹਾ ਜਾ ਰਿਹਾ ਸੀ ਕਿ ਇਹ ਆਉਣ ਵਾਲੇ ਸਮੇਂ 'ਚ ਬੰਜਰ ਹੋ ਜੂਗਾ ਠੀਕ ਹੈ ਜੇ ਪੰਜਾਬ ਪਾਣੀ ਮੁੱਕ ਜਾਏਗਾ ਹੈ ਨਾ ਔਰ ਮੈਨੂੰ ਲੱਗਦਾ ਕਿ ਸ਼ਾਇਦ ਇਹ ਧਰਤੀ ਜਿਹੜੀ ਹੈਗੀ ਆ ਉਹ ਵਾਕਈ ਬੜੀ ਖੁਸ਼ਨਸੀਬ ਹੈਗੀ ਆ ਕਿ ਇੱਥੇ ਸੋਕਾ ਨਹੀਂ ਪੈ ਸਕਦਾ ਇੱਥੇ ਕਾਲ ਨਹੀਂ ਪੈ ਸਕਦੇ ਔਰ ਇੱਥੇ ਇਹ ਧਰਤੀ ਕਦੇ ਰੇਗਿਸਤਾਨ ਨਹੀਂ ਹੋ ਸਕਦੀ ਜੀ ਜੀ ਔਰ ਅਸੀਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਾਹਮਣੇ ਇਹੀ ਅਰਦਾਸ ਕਰਦੇ ਹਾਂ ਕਿ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਫਸੇ ਨੇ ਜਿਹੜੇ ਇਲਾਕੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਨੇ ਹੈ ਨਾ ਪਰਮਾਤਮਾ ਉਸ ਇਲਾਕੇ ਉੱਪਰ ਆਪਣੀ ਮਿਹਰ ਬਣਾਏ ਬਿਲਕੁਲ ਜੀ ਬਿਲਕੁਲ ਰਵਿੰਦਰ ਜੀ ਸਮਾਂ ਹੁਣ ਜਾਣ ਦਾ ਹੋ ਗਿਆ ਆ ਇਜਾਜ਼ਤ ਤਾਂ ਨਹੀਂ ਦੇ ਰਿਹਾ ਪਰ ਜਾਣਾ ਪੈਣਾ ਬਿਲਕੁਲ ਜੀ ਸਮਾਂ ਸਾਡੇ ਵਸ 'ਚ ਨਹੀਂ ਹੈਗਾ ਜੀ ਸਰੋਤਿਓ ਇਸ ਦੇ ਨਾਲ ਮੈਨੂੰ ਤੇ ਮੇਰੇ ਸਾਥੀ ਹਰਵਿੰਦਰ ਨੂੰ ਦਿਓ ਇਜਾਜ਼ਤ ਅਤੇ ਨਵੀਆਂ ਹੋਰ ਤਾਜ਼ੀਆਂ ਖਬਰਾਂ ਸੁਣਨ ਦੇ ਲਈ ਬਣੇ ਰਹੋ ਹਰਜਸ ਟੀਵੀ ਦੇ ਨਾਲ ਹਰਜਸ ਹਰ